ਅੱਜ ਤੁਹਾਨੂੰ ਦੱਸਾਂਗੇ ਸਪਲੈਂਡਰ ਦੇ ਦੋਨੋਂ ਇੰਡੀਕੇਟਰ ਮੋਹਰਲੇ LED ਪਾ ਕੇ ਆ LED ਇੰਡੀਕੇਟਰ ਆ ਜੋ ਆਪਾਂ ਇੰਸਟਾਲ ਕਰਾਂਗੇ ਇਹ 'ਚ। ਹੁਣ ਆਪਾਂ ਸਪਲੈਂਡਰ ਪਲੱਸ ਦੇ ਇੰਡੀਕੇਟਰ LED ਇੰਸਟਾਲ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ। ਆਪਾਂ ਹੁਣ ਇੰਡੀਕੇਟਰ ਖੋਲਦੇ ਆ ਤੇ ਉਸ ਤੋਂ ਬਾਅਦ ਫਿਰ ਨਵੇਂ ਇਹਦੇ ਵਿੱਚ ਆਪਾਂ ਇੰਸਟਾਲ ਕਰਾਂਗੇ। ਜਿਹੜੇ ਆਹ ਵਾਲੇ ਆਪਾਂ ਇੰਡੀਕੇਟਰ ਖੋਲਦੇ ਆ ਨਾ ਤੋਂ ਨਾ ਜਿੱਦਾਂ ਹੁਣ ਆਹ ਵਾਲਾ ਇੰਡੀਕੇਟਰ ਇੱਥੇ ਖੋਲਿਆ ਤੇ ਇਹਦੇ ਵਿੱਚ ਆਪਾਂ ਤਾਰਾਂ ਇੱਥੋਂ ਕੱਢੀ ਦੀਆਂ ਆ ਇੱਦਾਂ ਆਹ ਇੱਥੋਂ ਆ ਇੱਥੇ ਨਟ ਵਾਲਾ ਆ ਇਹਨੂੰ ਖੋਲ ਕੇ ਤੇ ਜਿਹੜੇ ਆਹ ਇੰਡੀਕੇਟਰ ਵਿੱਚ ਆਪਾਂ ਇੰਸਟਾਲ ਕਰਨੇ ਆ ਇਹ ਐਸ ਸਰਾਖ ਦੀ ਨਹੀਂ ਵਰਤੋਂ ਕੀਤੀ ਜਾਣੀ। ਇੱਥੋਂ ਇੱਥੇ ਨਟ ਸਿੱਧੇ ਕਰ ਸੋਣਾ ਆ। ਆ ਜਿਹੜੀਆਂ ਤਾਰਾਂ ਹੈ ਪਹਿਲਾਂ ਇੰਡੀਕੇਟਰ ਵਾਲੀਆਂ ਸੀਗੀਆਂ ਆਪਾਂ ਇਹਨੂੰ ਆਨ ਆਫ ਕਰੀਦਾ ਇੱਧਰ ਨੂੰ ਆਨ ਤੇ ਇਹ ਆਪਾਂ ਹੁਣ ਬੰਦ ਕਰਕੇ ਇੱਕ ਸਾਈਡ ਤੇ ਬਿਠਾ ਦਿੰਦੇ ਹਾਂ। ਇਹਨਾਂ ਨੂੰ ਹੁਣ ਆਪਾਂ ਲਾਵਾਂਗੇ LED ਲਾਈਟ ਹੈਡਲਾਈਟ ਦੇ ਨਾਲ ਪਲੱਸ ਆ ਥੱਲੇ ਜਿਹੜੀ ਹੈ ਇਹਦੇ ਨਾਲ ਆਪਾਂ ਜੋੜ ਤੇ ਹੁਣ ਆਪਾਂ ਕਨੈਕਸ਼ਨ ਦਵਾਂਗੇ ਤਾਰਾਂ ਦੇ। ਹੁਣ ਆਪਾਂ ਤਾਰਾਂ ਜਿਹੜੀਆਂ ਆ ਕਨੈਕਸ਼ਨ ਦਵਾਂਗੇ ਇਹਨਾਂ ਦੇ। ਆਹ ਦੇਖ ਕੇ ਧਿਆਨ ਨਾਲ ਦੇਣੇ ਆ। ਜਿਹੜੀ ਹਰੀ ਆ ਉਹ ਨੈਗੇਟਿਵ ਆ ਤੇ ਜਿਹੜੀ ਆ ਲਾਲ ਆ ਇਹ ਪੋਜ਼ਿਟਿਵ ਆ। ਆਪਾਂ ਵੀ ਸ਼ੁਰੂ ਕਰ ਦੇਣੀ ਤੇ ਬਾਅਦ ਵਿੱਚ ਦੇਖਦੇ ਹਾਂ ਪੂਰਾ ਕੀ ਰਿਜ਼ਲਟ ਨਿਕਲਦਾ। ਆ ਵੀ